जगबानी टीवी देख रहे सारे दर्शकों का स्वागत, मैं हाँ कुलविंदर माही। पंजाब विच लोक सभा चोणां दा माहौल पूरी तरह गरमाया होया है। किहड़े उम्मीदवार नूं किहड़े सीट तो उतारिया जाए, किस नूं टिकट दिती जाए, इस नूं लैके लगातार चर्चावां जारी है। खास तौर पर जेकर गल करिए लुधियाणा ते गुरदासपुर दीआं सीटां हाई फाई सीटां बणीआं होईआं ने, इहनां उत्ते किहड़े उम्मीदवार उतारे जाण, सारियां पार्टियां लई इह इक वड्डा सवाल बणिआ होया। इसे दरम्यान खबर निकल के सामने आ रही है कि सिमरजीत बैंस कांग्रेस दा हत्थ फड़ सकदे ने, ते जेकर सिमरजीत बैंस कांग्रेस दे विच शामिल हुंदे ने तां फिर इह पक्का मन्निया जा रहा है कि लुधियाणा दी सीट तो सिमरजीत बैंस कांग्रेस दे उम्मीदवार हो सकदे ने। इसे दे नाल ही रवनीत बिट्टू जो कि हाल ही दे विच कांग्रेस नूं छड्ड के भाजपा दे विच शामिल होए ने, तां उहनां नूं टक्कर दे सकदे ने। तां जाण लैंदे इस खबर ते पूरी चर्चा कर लैंदे ने। मेरे नाल जुड़ चुके ने मेरे सहयोगी जतिंदर खैरा, उहनां तों जाणदे कि आखिर इहनां खबरां दे विच किन्नी कु सच्चाई है, ते जेकर सिमरजीत बैंस लुधियाणा दे विच चोण मैदान दे विच उतरदे ने तां आखिर उत्थे फिर समीकरण किस तरह के बनते हैं। जी खैरा, की लगता है कि सब तो पहले तो इन्हें खबरों के सच्चाई कितनी है? देखो, अजकल वैसे सच्चाई दी या जो आप कह लिए भी प्रडिक्टेबिलिटी या अनप्रडिक्टेबिलिटी या परोड़ सच की है, यह पता नहीं लगता है। वैसे जोड़ी गल आप सिमरजीत बैंस या बलविंदर बैंस होना की गल करते हैं, वह कहें भी कांग्रेस के नाल उन्होंने पिछले जी भी चर्चावं उड़ियाँ, पर दिल्ली तो जी खबर आ रही है कि फिलहाल ना सिमरजीत बैंस ना बलविंदर बैंस दोहां ने कदे कॉन्टैक्ट नहीं किया उत्थे अज, क्योंकि उन्होंने बड़े सारे वर्कर मिल के आए हैं इतों, विक्रम चौधरी संतोख चौधरी होना जो सपुत्र ने भी उत्थे मिलन गए पहुंचे से, जेकर मिले नहीं अज हों तो क्योंकि अच्छ शाम तक दिया सानू जो रिपोर्टा से सूत्र कहें अच्छ शाम को इन्होंने ज्वाइन कर देना, तो फिर इस हिसाब न तो लगता कि जो डिले हो गया या फिर ज्वाइनिंग होनी नहीं हैगी, क्योंकि ये ना बड़े सारे समीकरण तुम्हें पता होगा जो बाय पोल हुई है जलंधर के इंदर इकबाल अटवाल से बीजेपी के कैंडीडेट, तो इन्होंने कहा कि असी अनकंडीशनल सपोर्ट आ, दोनों भरावान ने कहा भी साड़ी अनकंडीशनल सपोर्ट आ इन्होंने दोनों, तो उस तो बाद फिर मैं लगता है कि एक एक जी आप कह लिए भी चर्चा जी सी भी एक बने तो बीजेपी को सपोर्ट करके गया पिछले बाय पोल के, दूसरा ये हूँ जोड़े आ कांग्रेस के नाल अलाई दे कांग्रेस के कैंडीडेट होणगे जे कांग्रेस च होणगे, तो मैं लगता भी इन्हां दी आपदी पार्टी का कोई वजूद नहीं रह जाणा लोक इंसाफ पार्टी, हालांकि क्योंकि पिछले सालों तो ना पॉलिटिक्स इदां दी हो गई है भी जे तुसी तुहाडी पार्टी जिहड़ी आ उह छोटी है, चाहे वह आम आदमी पार्टी जिहड़ी आपां कहिंदे सी उदों छोटी सीगी, तां उस पार्टी नूं आपदा परचम रहलाउण दे लई बहुत जद्दोजहद करनी पैणी आ। शायद ये इन्हां दोनां भरावां नूं समझ आ गई है, शायद इस करके ये किसी होर पार्टी च जाणा चाहुंदे आ। पर इहदे नाल इक होर माही सवाल बड़ा वड्डा उठदा भी जेकर ये चले जाणगे तां इन्हां दी पार्टी, क्योंकि कदे उह पार्टी सी जदों चर्चा दे विच रही सीगी उदों आम आदमी पार्टी भी नहीं आईया, तो इन्होंने दो थां तो लड़े से दोहे थां तो जितते सीगे, सो इस करके मैं लगता भी ये एक तरीके दे नाल जां फिर आपकी पार्टी का वजूद खो देंगे या फिर जे वाकई लड़ा लैणगे, तो क्योंकि आपने हर किसी के ना अपने पोलीटल मफाद होंगे, सो अपने पोलीटल फायदा के चर चलद मैं लगता कोई भी किसी तरीके का भी डिसीजन लै सकता, क्योंकि अज हूँ की राजनीति खास करके पंजाब की राजनीति तो इदा की हुई है, तुम्हें पता ही उदो लगता जो लीडर जोड़ा किसी पार्टी का पला फड़ लेंदा, पर जिहड़ी इनपुट अज साडे कोल सी खासा करके सिमरजीत बैंस बारे, क्योंकि बलविंदर बैंस होना बारे चर्चा नहीं सके, सिमरजीत बैंस होना बारे चर्चा सी भी वह कांग्रेस के कैंडीडेट हो सकते हैं। हुण तुहाडी दूसरी गल भी जेकर वो आ जाते हैं, देखो जेकर वो आ जाते हैं तो वाकई मैं लगता कि हुण तो उन्होंने वड्डी पार्टी का एक हैगा आ, जो तुहाडे कोल वड्डी पार्टी का पिछे सपोर्ट होवे ना फिर तुसीं बहुत खुल के करदे आ, क्योंकि वह बहुत खुल के सीगे पिछे जो उन्होंने रेप केस उन्होंने उत्ते परचा पिया ना उदों जदों कन्विक्ट होया उदों थोड़ा जिहा ढिले पै गए, अदरवाइज दोनों भरा बड़े बोल्ड आ ब्लंट आ तो वो गल कहण लगे जकते नहीं है, तो जेकर वाकई कांग्रेस चाहते हैं तो राजनीतिक बड़े राजनीति बड़ी इंट्रस्टिंग हो जाती है। एक तो तुसीं देखो ना भी लोग जिहड़े रवनीत बिट्टू हुणां ने नवी पार्टी बदली आ उन्होंने थोड़ा जिहा रिस्की हुंदा, इतने तो कोई जॉब बदल जाए दूसरी जॉब चल जाए तो रिस्की हुंदा आ, उन्होंने तो पार्टी बदल के दूसरी पार्टी, वह पार्टी जिन्हां दे लई आपां कहिंदे आ भी कहिंदे भी उन्होंने जिहड़े ग्रैंड पेरेंट्स सीगे उन्होंने उत्थे उन्होंने बड़िया सारिया आप कह लिए भी कुरबानियां, हालांकि वो कहते हैं भी कुरबानियां उन्होंने किसी पार्टी लिए नहीं दित्तियां सगों देश लिए दित्तियां सीगियां, उन्होंने वक्रे निजबात होंदे आ, पर फिर भी जिहड़े लंबी समय तो पार्टी तो रह के दूसरी पार्टी आता है वो रिस्क फैक्टर तो हुंदा ही आ, ते जे सिमरजीत बैंस आउणगे मैं लगता एक फ्रैश फेस आ, फ्रैश फेस हमेशा ही जिहड़ा आ वो किते ना किते तीर निशाने वाली गल हुंदी आ, सो फैन उत्थे जिहड़ा मुकाबला वो इंट्रस्टिंग हो सकता है। तो जेकर गल करिए कि तरह कितने सिख चेहरे नूं भी साधन की कोशिश की जा रही है, क्योंकि रवनीत बिट्टू एक वड्डा सिख चेहरा भी है और लुधियाणा दे विच काफ़ी उन्होंने स्वीकार भी आप कह सकते भी किया गया सी, और दूसरे पास जेकर लुधियाणा की ही गल करिए तो जो पिछली बार लोक सभा चोणां दे विच नित्तरदे ने सिमरजीत बैंस तो सैकिंड नंबर पर रहिंदे ने, तो काफ़ी ज़्यादा वोटां दे नाल दूसरे नंबर पर रहे, तो की लगता है कि कितने ना कितने मुकाबला बहुत ज़्यादा इंट्रस्टिंग होवेगा?
ਬਿਲਕੁਲ ਮੈਂ ਪਹਿਲੇ ਦੱਸਿਆ ਵੀ ਕਿ ਸਿਮਰਜੀਤ ਬੈਂਸ ਇਦਾਂ ਦੇ ਲੋਕ ਜਿਹੜੇ ਆ ਜਿਹੜੇ ਲੋਕਲ ਜਿਹੜੀ ਲੋਕਲ ਹਾਇਰਾਰਕੀ ਆ ਨਾ ਉਹ ਉੱਥੇ ਦੇ ਲੋਕ ਉਹਨਾਂ ਨੂੰ ਪਸੰਦ ਕਰਦੇ ਆ ਉਹਨਾਂ ਦੇ ਕੰਮ ਨੂੰ ਪਸੰਦ ਕਰਦੇ ਆ ਬਲੰਟ ਬਹੁਤ ਆ ਤੁਸੀਂ ਦੇਖੋ ਜਦੋਂ ਪਹਿਲੀ ਵਾਰੀ ਇਹ ਜਿੱਤੇ ਸੀਗੇ ਤਾਂ ਨੈਸ਼ਨਲ ਮੀਡੀਆ ਤੱਕ ਖਬਰ ਬਣੀ ਸੀ ਵੀ ਕੋਈ ਇਕੱਲਾ ਰਲਿਆ ਇਕੱਲਾ ਲੜਿਆ ਤੇ ਇਕੱਲਾ ਜਿੱਤਿਆ ਤੇ ਜਦੋਂ ਇਹਨਾਂ ਦੇ ਪਰਚਾ ਹੋਇਆ ਤੇ ਉਦੋਂ ਵੀ ਨੈਸ਼ਨਲ ਮੀਡੀਆ ਤੱਕ ਨਿਊਜ਼ ਬਣ ਗਈ ਸੀ ਵੀ ਆਓ ਬੰਦੇ ਜਿਹੜੇ ਇਕੱਲੇ ਲੜੇ ਸੀ ਇਕੱਲੇ ਜਿੱਤੇ ਸੀਗੇ ਉਦੋਂ ਉਹਨਾਂ ਦੇ ਉੱਤੇ ਪਰਚਾ ਹੋਇਆ ਹੁਣ ਗੱਲ ਇਹੀ ਆ ਨਾ ਵੀ ਧਾਕੜ ਬੰਦਾ ਲੈ ਕੇ ਆਉਣਾ ਕਿਉਂਕਿ ਕਾਂਗਰਸ ਚਾਹੁੰਦੀ ਨਹੀਂ ਹੈਗੀ ਵੀ ਉੱਥੇ ਕੋਈ ਰਿਸਕ ਫੈਕਟਰ ਹੋਵੇ ਕਿਉਂਕਿ ਲੂਪ ਫਿਲ ਕਰਨ ਦੇ ਲਈ ਉਹ ਬੰਦਾ ਚਾਹੀਦਾ ਹੁੰਦਾ ਨਾ ਕਿਉਂਕਿ ਅਨਸਰਟਨਿਟੀ ਵਾਲਾ ਨਹੀਂ ਸ਼ੋਰ ਸ਼ੋਟ ਜਿਹੜਾ ਖੇਡਣਗੇ ਕਿਉਂਕਿ ਕਾਂਗਰਸ ਹਜੇ ਤੱਕ ਜਦੋਜਹਿਦ ਦੇ ਉੱਤੇ ਆ ਵੀ ਆਹ ਹੋ ਜਾਵੇ ਉਹ ਹੋ ਜਾਵੇ ਫਲਾਨ ਹੋ ਜਾਵੇ ਇਸੇ ਕਰਕੇ ਕਿਉਂਕਿ ਉਹਨਾਂ ਦੀਆਂ ਬੈਠਕਾਂ ਚੱਲੀ ਜਾਂਦੀਆਂ ਕਾਰਜਕਾਰਨੀ ਕਮੇਟੀ ਦੀਆਂ ਨਾਮ ਫਾਈਨਲ ਨਹੀਂ ਹੋ ਰਹੇ ਔਰ ਦੂਸਰੇ ਬੰਨੇ ਜੇ ਆਪਾਂ ਗੱਲ ਕਰੀਏ ਵਾਕਈ ਸਿੱਖ ਚਿਹਰਾ ਨਾਲੇ ਉਹਨਾਂ ਦੀ ਜੇ ਵੋਟ ਸਰਵੇ ਜੋ ਕਰਾ ਰਹੇ ਨੇ ਅੱਜ ਕੱਲ੍ਹ ਕਾਂਗਰਸ ਵਾਲੇ ਤਾਂ ਸਰਵੇ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਉਹਨਾਂ ਦੇ ਇਹ ਨੰਬਰ ਬਣ ਜਾਣਗੇ ਕਿਉਂਕਿ ਉਹ ਪਿਛਲੇ ਸੈਕਿੰਡ ਲੀਡ ਦੇ ਉੱਤੇ ਰਹੇ ਸੀਗੇ ਬਿਲਕੁਲ ਤਾਂ ਰਵਨੀਤ ਬਿੱਟ ਨੂੰ ਟੱਕਰ ਦੇਣ ਲਈ ਸਿਮਰਜੀਤ ਬੈਂਸ ਮੈਦਾਨ ਦੇ ਵਿੱਚ ਉਤਾਰੇ ਜਾ ਸਕਦੇ ਨੇ ਫਿਲਹਾਲ ਇਸ ਮਾਮਲੇ ਦੇ ਉੱਤੇ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਹਜੇ ਤੱਕ ਇਸ ਮਾਮਲੇ ਦੇ ਉੱਤੇ ਮੋਹਰ ਨਹੀਂ ਲੱਗ ਸਕੀ ਹੈ ਕਿ ਸਿਮਰਜੀਤ ਬੈਂਸ ਕਾਂਗਰਸ ਦੇ ਵਿੱਚ ਜਾ ਰਹੇ ਨੇ ਜਾਂ ਨਹੀਂ ਪਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਹੁਣ ਗੁਰਦਾਸਪੁਰ ਦੀ ਤਾਂ ਗੁਰਦਾਸਪੁਰ ਦੀ ਸੀਟ ਵੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿਉਂਕਿ ਇਸ ਸੀਟ ਦੇ ਉੱਤੇ ਵੀ ਬੀਤੇ ਕਾਫੀ ਸਮੇਂ ਤੋਂ ਨਜ਼ਰਾਂ ਟਿੱਕੀਆਂ ਰਹਿੰਦੀਆਂ ਨੇ ਤਾਂ ਇਸ ਵਾਰ ਵੀ ਇਸ ਸੀਟ ਤੋਂ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਉਤਾਰੇਗੀ ਇਹ ਵੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਖਾਸ ਤੌਰ ਤੇ ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਵੱਲੋਂ ਇੱਕ ਵੱਡਾ ਦਾਅ ਖੇਡਣ ਦੀ ਤਿਆਰੀ ਕੀਤੀ ਜਾ ਰਹੀ ਹੈ ਕਵਿਤਾ ਖੰਨਾ ਦੇ ਉੱਤੇ ਦਾਅ ਖੇਡਿਆ ਜਾ ਸਕਦਾ ਹੈ ਕਵਿਤਾ ਖੰਨਾ ਤੁਹਾਨੂੰ ਦੱਸ ਦਈਏ ਕਿ ਵਿਨੋਦ ਖੰਨਾ ਦੀ ਪਤਨੀ ਜੋ ਕਿ 3 ਵਾਰ MP ਰਹਿ ਚੁੱਕੇ ਨੇ ਗੁਰਦਾਸਪੁਰ ਤੋਂ ਤਾਂ ਕੀ ਲੱਗਦਾ ਹੈ ਕਿ ਇਹ ਦਾਅ ਜੋ ਅਕਾਲੀ ਦਲ ਖੇਡਣ ਦੀ ਤਿਆਰੀ ਕਰ ਰਹੀ ਹੈ ਤਾਂ ਕਿੰਨਾ ਕੁ ਫਿੱਟ ਬੈਠੇਗਾ ਬਿਲਕੁਲ ਜਿਹੜੀ ਕਹਿੰਦਾ ਇਹ ਖਬਰਾਂ ਜਿਹੜੀਆਂ ਉਹ ਬਣਨੀਆਂ ਸ਼ੁਰੂ ਹੋ ਗਈਆਂ ਨੇ ਹੈਡਲਾਈਨਸ ਉਹ ਛਪਣੀਆਂ ਸ਼ੁਰੂ ਹੋ ਗਈਆਂ ਨੇ ਕਿ ਕਵਿਤਾ ਖੰਨਾ ਜਿਹੜੇ ਮਰੂਮ ਵਿਨੋਦ ਖੰਨਾ ਨੇ ਉਹਨਾਂ ਦੀ ਪਤਨੀ ਨੇ ਉਹ ਅਕਾਲੀ ਦਲ ਜੁਆਇਨ ਕਰ ਸਕਦੇ ਨੇ ਤਾਂ ਉਹ ਲਗਾਤਾਰ ਉੱਥੇ ਗੁਰਦਾਸਪੁਰ ਤੋਂ ਟਿਕਟ ਦੀ ਮੰਗ ਕਰ ਰਹੇ ਉਹ ਅੱਜ ਦੀ ਨਹੀਂ ਜਦੋਂ ਵਿਨੋਦ ਖੰਨਾ ਹੋਰਾਂ ਦਾ ਦੇਹਾਂਤ ਹੋਇਆ ਸੀਗਾ 2017 ਦੇ ਵਿੱਚ ਉਦੋਂ ਵੀ ਉਹਨਾਂ ਨੇ ਟਿਕਟ ਦੀ ਮੰਗ ਕੀਤੀ ਸੀ ਪਰ ਉਦੋਂ ਸਵਰਨ ਸਲਾਰੀਆਂ ਨੂੰ ਟਿਕਟ ਦੇ ਦਿੱਤੀ ਜਾਂਦੀ ਆ ਬਾਅਦ ਦੇ ਵਿੱਚ ਦੱਸ ਦਈਏ ਕਿ ਉੱਥੋਂ ਸੁਨੀਲ ਜਾਖੜ ਜਿਹੜੇ ਉਹ ਉੱਥੋਂ ਜਿੱਦਾਂ ਨੇ ਕਾਂਗਰਸ ਦੀ ਟਿਕਟ ਤੋਂ ਬਾਅਦ ਦੇ ਵਿੱਚ ਫਿਰ ਜਦੋਂ 2019 ਦੇ ਵਿੱਚ ਇਲੈਕਸ਼ਨ ਹੁੰਦੇ ਨੇ ਤਾਂ ਉਦੋਂ ਟਿਕਟ ਜਿਹੜੀ ਸੰਨੀ ਦਿਓਲ ਹੋਰਾਂ ਨੂੰ ਦਿੱਤੀ ਜਾਂਦੀ ਆ ਲੰਮੇ ਸਮੇਂ ਤੋਂ ਜਿਹੜੀ ਕਵਿਤਾ ਖੰਨਾ ਨੇ ਉਹ ਮੰਗ ਕਰ ਰਹੇ ਨੇ ਕਿ ਮੈਨੂੰ ਟਿਕਟ ਦਿੱਤੀ ਜਾਵੇ ਪਰ ਭਾਜਪਾ ਦੇ ਵੱਲੋਂ ਜਿਹੜੀ ਉਹ ਟਿਕਟ ਨਹੀਂ ਦਿੱਤੀ ਗਈ ਪਰ ਅੱਜ ਜਿਹੜੀ ਖਬਰ ਸਾਹਮਣੇ ਆ ਰਹੀ ਆ ਜਾਂ ਫਿਰ ਅਖਬਾਰਾਂ ਦੇ ਵਿੱਚ ਵੀ ਛਪਿਆ ਕਿ ਜਿਹੜੀ ਅਕਾਲੀ ਦਲ ਦੂਸਰੇ ਪਾਸੇ ਵਿਨੋਦ ਖੰਨਾ ਦੀ ਪਤਨੀ ਨੇ ਜਿਹੜੀ ਕਵਿਤਾ ਖੰਨਾ ਉਹ ਕਹਿੰਦਾ ਕਵਿਤਾ ਖੰਨਾ ਨੇ ਜਿਹੜੇ ਅਕਾਲੀ ਦਲ ਦੇ ਵਿੱਚ ਜਾ ਸਕਦੇ ਨੇ ਅਤੇ ਟਿਕਟ ਵੀ ਲਗਭਗ ਇਹ ਤੈਅ ਮੰਨੀ ਜਾਊਗੀ ਕਿ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਜੀ ਤਾਂ ਕਵਿਤਾ ਖੰਨਾ ਦੇ ਨਾਮ ਦੇ ਉੱਤੇ ਮੋਹਰ ਲੱਗ ਸਕਦੀ ਹੈ ਅਕਾਲੀ ਦਲ ਦੇ ਵੱਲੋਂ ਵੱਡੀ ਖਬਰ ਹੈ ਕਿਉਂਕਿ ਕਵਿਤਾ ਖੰਨਾ ਦੀ ਜੇਕਰ ਗੱਲ ਕਰੀਏ ਤਾਂ ਫਿਲਹਾਲ ਹਜੇ ਤੱਕ ਭਾਜਪਾ ਦੇ ਵਿੱਚ ਨੇ ਪਰ ਕਿਹੜੀ ਵੇਲੇ ਪਾਰਟੀ ਚੇਂਜ ਕਰ ਲੈਣ ਇਸ ਦਾ ਕੁਝ ਨਹੀਂ ਪਤਾ ਕਿਉਂਕਿ ਲਗਾਤਾਰ ਜੋ ਦੌਰ ਚੱਲ ਰਿਹਾ ਪਾਰਟੀਆਂ ਬਦਲਣ ਦਾ ਦੌਰ ਚੱਲ ਰਿਹਾ ਜਿਸ ਵਿਅਕਤੀ ਨੂੰ ਟਿਕਟ ਨਹੀਂ ਮਿਲਦੀ ਉਹ ਆਪਣੀ ਪਾਰਟੀ ਬਦਲ ਲੈਂਦਾ ਅਤੇ ਦੂਸਰੀ ਪਾਰਟੀ ਦੇ ਵਿੱਚ ਜਾ ਕੇ ਟਿਕਟ ਲੈਣ ਦੀ ਕੋਸ਼ਿਸ਼ ਕਰਦਾ ਔਰ ਖਾਸ ਤੌਰ 'ਤੇ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਅਕਾਲੀ ਦਲ ਨੂੰ ਵੀ ਇੱਕ ਵੱਡੇ ਚਿਹਰੇ ਦੀ ਦਰਕਾਰ ਹੈ ਤਾਂ ਕਵਿਤਾ ਖੰਨਾ ਉਹ ਚਿਹਰਾ ਹੋ ਸਕਦੀ ਤਾਂ ਹੁਣ ਗੱਲ ਕਰ ਲੈਂਦੇ ਹਾਂ ਅੰਮ੍ਰਿਤਸਰ ਦੀ ਜਿੱਥੇ ਦਿਨ ਦਿਹਾੜੇ ਇੱਕ ਬੈਂਕ ਦੇ ਵਿੱਚ ਡਾਕਾ ਮਾਰਿਆ ਗਿਆ ਦੱਸ ਦਈਏ ਕਿ ਤਕਰੀਬਨ 20 ਲੱਖ ਦੀ ਲੁੱਟ ਕੀਤੀ ਗਈ ਹੈ ਤਾਂ ਪੂਰਾ ਮਾਮਲਾ ਜਾਣ ਲੈਂਦੇ ਕਿ ਆਖਿਰ ਪੂਰਾ ਮਾਮਲਾ ਕੀ ਹੈ ਜੁੜ ਚੁੱਕੇ ਨੇ ਮੇਰੇ ਨਾਲ ਮੇਰੇ ਸਹਿਯੋਗੀ ਅਰੁਣ ਚੋਪੜਾ ਜੀ ਅਰੁਣ ਕੀ ਮਾਮਲਾ ਹੈ ਪੂਰਾ ਤਮਾਹੀ ਦਰਸ਼ਕਾਂ ਦੱਸ ਦਈਏ ਕਿ ਅੱਜ ਦੁਪਹਿਰ ਦੇ ਸਮੇਂ ICICI ਬੈਂਕ ਦੇ ਵਿੱਚ 2 ਲੁਟੇਰੇ ਆਉਂਦੇ ਨੇ 3 ਦੇ ਨਾਲ ਕਰੀਬ ਦੱਸਿਆ ਜਾਂਦਾ ਕਿ ਇਹਨਾਂ ਦੀ ਗਿਣਤੀ ਸੀ ਇੱਕ ਬਾਰ ਐਕਟਿਵਾ 'ਤੇ ਖੜਾ ਰਿਹਾ ਖਾਸ ਗੱਲ ਇੱਥੇ ਪੂਰੇ ਵਾਰਦਾ 'ਚ ਇਹ ਰਹੀ ਹੈ ਕਿ ਐਕਟਿਵਾ 'ਤੇ ਆਏ ਲੁਟੇਰੇ ਬੈਂਕ 'ਚ ਡਾਕਾ ਮਾਰ ਕੇ ਆਰਾਮ ਦੇ ਨਾਲ ਫਰਾਰ ਹੋ ਗਏ ਨੇ ਪਹਿਲਾਂ ਰਕਮ 20 ਲੱਖ ਦੀ ਦੱਸੀ ਜਾ ਰਹੀ ਸੀ ਪਰ ਹੁਣ ਪੰਜਾਬ ਪੁਲਿਸ ਦਾਅਵਾ ਕਰ ਰਹੀ ਹੈ ਕਿ 12 ਲੱਖ ਰੁਪਇਆ ਲੁੱਟਿਆ ਗਿਆ ਫਿਲਹਾਲ ਲੱਖ ਰੁਪਏ ਦੀ ਲੁੱਟ ਹੋਈ ਹੈ 2 ਵਿਅਕਤੀ ਆਉਂਦੇ ਨੇ ਪੈਦਲ ਹੀ ਬੈਂਕ ਦੇ ਅੰਦਰ ਵੜਦੇ ਨੇ ਐਕਟਿਵਾ ਬਾਹਰ ਗਲੀ 'ਚ ਰੋਕ ਦਿੱਤੀ ਜਾਂਦੀ ਨੇ ਪੈਦਲ ਬੈਂਕ ਤੱਕ ਜਾਂਦੇ ਨੇ ਬੈਂਕ 'ਚ ਪਹੁੰਚ ਕੇ ਅੰਦਰ ਦਾਖਲ ਹੋ ਕੇ ਬੜੇ ਆਰਾਮ ਦੇ ਨਾਲ ਪੂਰੇ ਦਾ ਪੂਰਾ ਬੈਂਕ ਲੁੱਟ ਲਿਆ ਜਾਂਦਾ ਉਹ ਵੀ ਉਹ ਬੈਂਕ ਜਿਸ ਦੇ ਅੰਦਰ ਜਦੋਂ ਬੈਂਕ ਲੁੱਟੀ ਗਈ ਦੱਸਿਆ ਕਿ ਦਰਜਨ ਦੇ ਕਰੀਬ ਕਰਮਚਾਰੀ ਅਤੇ ਸਕਿਉਰਟੀ ਗਾਰਡ ਅੰਦਰ ਮੌਜੂਦ ਸੀ ਵੱਡੀ ਵਾਰਦਾਤ ਹੋਈ ਹੈ ਪੰਜਾਬ ਦੇ ਵਿੱਚ ਵੱਡੇ ਸਵਾਲ ਜ਼ਰੂਰ ਖੜ੍ਹੇ ਕਰ ਰਹੀ ਹੈ ਕਿ ਆਖਿਰ ਕਿਵੇਂ 1 ਮਹੀਨਾ ਪਹਿਲਾਂ ਬੈਂਕ ਖੁੱਲ੍ਹੀ ਹੈ ਇਹਦੇ ਬਾਰੇ ਜਾਣਕਾਰੀ ਮਿਲੀ ਕਿ ਤਰਨ ਤਾਰਨ ਰੋਡ 'ਤੇ ICICI ਬੈਂਕ ਨੇ ਨਵੀਂ ਬ੍ਰਾਂਚ ਖੋਲ੍ਹੀ ਹੈ 1 ਮਹੀਨੇ ਪਹਿਲਾਂ ਬੈਂਕ ਖੁੱਲ੍ਹਦੀ ਹੈ ਉਸ ਦੀ ਰੇਕੀ ਕਦੋਂ ਕਰ ਲਈ ਗਈ ਕਦੋਂ ਬੈਂਕ ਖੁੱਲ੍ਹ ਗਿਆ ਕਦੋਂ ਰੇਕੀ ਹੋ ਗਈ ਅਤੇ ਕਦੋਂ ਲੁੱਟਿਆ ਵੀ ਗਿਆ ਬੈਂਕ ਇਸ ਨੂੰ ਲੈ ਕੇ ਪੁਲਿਸ ਨੂੰ ਇਸ ਵੇਲੇ ਕਹਿ ਸਕਦੇ ਹੋ ਕਿ ਅਸਮੰਜਸ ਦੀ ਸਥਿਤੀ 'ਚ ਫਸੀ ਹੈ ਕਿ ਆਖਰ ਇਹ ਵੱਡੀ ਲੁੱਟ ਹੋ ਕਿਵੇਂ ਗਈ ਹੈ ਪਰ ਪੰਜਾਬ ਦੇ ਵਿੱਚ ਲੁੱਟ ਉਸ ਵੇਲੇ ਹੋਈ ਹੈ ਜਦੋਂ ਪੰਜਾਬ 'ਚ ਚੋਣ ਜ਼ਾਬਤਾ ਲੱਗਾ ਚੋਣ ਜ਼ਾਬਤੇ ਦੇ ਕਾਰਨ ਕੇਂਦਰੀ ਏਜੰਸੀਆਂ ਲਾਇਆ ਪਿਆ ਥਾਂ ਥਾਂ 'ਤੇ ਨਾਕੇ ਲਾਏ ਨੇ ਪੰਜਾਬ ਪੁਲਿਸ ਨੇ ਨਾਕੇ ਲਾਏ ਨੇ ਪੰਜਾਬ ਪੁਲਿਸ ਵੱਲੋਂ ਵੱਡੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ ਪਰ ਇਸੇ ਵਿਚਕਾਰ ਬੈਂਕ ਦੇ ਅੰਦਰ 2 ਲੁਟੇਰੇ
ਅੰਦਰੋਂ ਲੱਖ ਰੁਪਏ ਦਾ ਕੈਸ਼ ਲੁੱਟਿਆ ਐਕਟੀਵਾ ਦੀ ਡਿੱਗੀ 'ਚ ਕੈਸ਼ ਰੱਖਿਆ ਅਤੇ ਬੜੇ ਆਰਾਮ ਨਾਲ ਐਕਟੀਵਾ 'ਤੇ ਬਹਿ ਕੇ ਫਰਾਰ ਹੋ ਜਾਂਦੇ ਨੇ ਪੰਜਾਬ ਪੁਲਿਸ ਮੌਕੇ 'ਤੇ ਉਦੋਂ ਪਹੁੰਚਦੀ ਹੈ ਜਦੋਂ ਲੁਟੇਰੇ ਪੂਰੀ ਵਾਰਦਾਤ ਤੋਂ ਅੰਜਾਮ ਦੇਣ ਤੋਂ ਬਾਅਦ ਨਿਕਲ ਚੁੱਕੇ ਸਨ ਇਸ ਵੇਲੇ ਦੀ ਅਹਿਮ ਜੋ ਜਾਣਕਾਰੀ ਇਹ ਕਹਿ ਸਕਦੇ ਹਾਂ ਕਿ ਹੁਣ ਪੁਲਿਸ ਦਾਅਵਾ ਕਰ ਰਹੀ ਹੈ ਕਿ ਅਸੀਂ ਜਲਦ ਲੁਟੇਰੇ ਕਾਬੂ ਕਰ ਲਾਂਗੇ ਪਰ ਆਖਿਰਕਾਰ ਐਡੀ ਸੁਰੱਖਿਆ ਦੇ ਵਿੱਚ ਕਿਵੇਂ ਸੰਨ ਲੱਗ ਜਾਂਦੀ ਹੈ ਕਿਵੇਂ ਬੈਂਕ ਲੁੱਟਿਆ ਗਿਆ ਸਵਾਲਾਂ ਦੇ ਘੇਰੇ 'ਚ ਜੀ ਤਾਂ ਬਿਲਕੁਲ ਸਵਾਲ ਖੜੇ ਹੁੰਦੇ ਨੇ ਕਿ ਆਖਿਰ ਦਿਨ ਦਹਾੜੇ ਇਸ ਬੈਂਕ ਨੂੰ ਕਿਵੇਂ ਲੁੱਟ ਲਿਆ ਗਿਆ ਕਿਉਂਕਿ ਐਕਟੀਵਾ ਤੇ ਸਵਾਰ ਹੋ ਕੇ ਲੁਟੇਰੇ ਆਉਂਦੇ ਨੇ ਤਾਂ ਕਿਸ ਤਰ੍ਹਾਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਸਰ ਵੀ ਜਿਹੜੇ ਸਸਪੀਸ਼ੀਅਸ ਤਿੰਨ ਬੰਦੇ ਆਏ ਆ ਜੋ ਫੋਨ ਤੇ ਜਿੰਨੇ ਕਿ ਮੈਨੂੰ ਕਨਵੇ ਹੋਈ ਆ ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ ਦੈਨ ਤੁਹਾਨੂੰ ਕਨਵੇ ਕਰ ਦਾਂਗੇ ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਵਾਲੇ ਮੈਂ ਦੇਖਦਾ ਆ ਸਰ ਕਿੰਨੇ ਬੰਦੇ ਆਏ ਸੀ ਤਿੰਨ ਤਿੰਨ ਦੱਸ ਰਿਹਾ ਆ ਜਿੰਨੇ ਕਿ ਮੈਨੂੰ ਫੋਨ ਤੇ ਇਨਫੋਰਮੇਸ਼ਨ ਆ ਕਾਰਵਾਈ ਹੈ ਜੀ ਕਾਰਵਾਈ ਦੇਖੋ ਜੀ ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਆ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ ਅਜੇ ਮੈਂ ਉਹੀ ਦੱਸਿਆ ਵੀ ਨੀਚਲੀ ਵਾਲੇ ਤਾਂ ਮੈਂ ਐਂਟਰ ਕਰ ਰਿਹਾ ਸਰ ਸਿਕਿਉਰਿਟੀ ਗਾਰਡ ਵਗੈਰਾ ਸੀ ਮੈਂ ਉਹੀ ਕਹਾਂ ਜੀ ਅਜੇ ਮੈਂ ਤਾਂ ਜਸਟ ਤੁਹਾਡੇ ਸਾਹਮਣੇ ਉਤਰਿਆ ਲੈਟ ਮੀ ਸੀ ਮੈਨੂੰ ਦੇਖ ਲੈਣ ਦਿਓ ਹਾਂਜੀ ਹਾਂਜੀ ਕੋਈ ਗੱਲ ਨਹੀਂ ਜੇ ਉਹ ਵੀ ਹੈਗਾ ਜੀ ਇਹਨੂੰ ਟੋਟਲ ਅਮਾਊਂਟ ਵੀ ਚੈੱਕ ਕਰਾਂਗੇ ਔਰ 100% ਇਹਨੂੰ ਥੋੜ੍ਹੇ ਟਾਈਮ 'ਚ ਹੀ ਅਸੀਂ ਟਰੇਸ ਕਰਾਂਗੇ ਅਸੀਂ ਮੈਂ ਉਹੀ ਦੱਸ ਰਿਹਾ ਜੀ ਮੈਂ ਤਾਂ ਹਜੇ ਮੈਂ ਫਿਰ ਬਾਰ ਬਾਰ ਰਿਪੀਟ ਕਰ ਰਿਹਾ ਜੀ ਮੈਂ ਤੁਹਾਡੇ ਸਾਹਮਣੇ ਗੱਡੀ 'ਚੋਂ ਹਲੇ ਉਤਰਿਆ ਵੀ ਆਈ ਪੀ ਡਿਊਟੀ ਚੱਲ ਰਹੀ ਸੀ ਅੰਦਰ ਜਾ ਕੇ ਅਸੀਂ ਜੋ ਵੀ ਮੈਨੂੰ ਇੱਕ ਵਾਰੀ ਮੈਂ ਮੌਕਾ ਦੇਖ ਲਵਾਂ ਔਰ ਇਹਨੂੰ ਵਿਦ ਇਨ ਆਵਰਸ ਅਸੀਂ 100% ਟਰੇਸ ਕਰਾਂਗੇ ਜੀ ਸਮਾਂ ਕਿੰਨੇ ਕੋਈ ਹੈ ਸਰ ਸਮਾਂ ਤੇ ਤੁਹਾਨੂੰ ਪਤਾ ਹੈਗਾ ਦੱਸਿਆ ਜੀ ਕਿੰਨੇ ਕੋਈ ਨੇ ਕੱਟਣਾ ਹੈ 1.5 ਘੰਟੇ ਪਹਿਲਾਂ ਦੀ ਗੱਲ ਆ ਜੀ ਜੀ ਮੈਂ ਤਾਂ ਉਧਰ ਅਜਨਾਲਾ ਦੀ ਗੱਲ ਕਰ ਲੈਂਦੇ ਆ ਅਜਨਾਲਾ ਦੇ ਵਿੱਚ ਟ੍ਰਿਪਲ ਮਰਡਰ ਕਾਂਡ ਹੋਇਆ ਸੀ ਜਿਸ ਦੇ ਵਿੱਚ ਅੱਜ ਤਿੰਨਾਂ ਜੀਆਂ ਦਾ ਸੰਸਕਾਰ ਕਰ ਦਿੱਤਾ ਗਿਆ ਦੱਸ ਦਈਏ ਕਿ ਮ੍ਰਿਤਕ ਪਰਿਵਾਰ ਦਾ ਜੋ ਬੇਟਾ ਸੀ ਪ੍ਰਿਤਪਾਲ ਅੱਜ ਦੁਬਈ ਤੋਂ ਵਾਪਸ ਆਇਆ ਸੀ ਅਤੇ ਅੱਜ ਉਸਦੇ ਵੱਲੋਂ ਆਪਣੇ ਜਦੋਂ ਮਾਸੂਮ ਪੁੱਤ ਨੂੰ ਅਗਨੀ ਦਿੱਤੀ ਜਾਂਦੀ ਹੈ ਜਦੋਂ ਪਤਨੀ ਦਾ ਸੰਸਕਾਰ ਕੀਤਾ ਜਾਂਦਾ ਹੈ ਅਤੇ ਜਦੋਂ ਮਾਂ ਦੇ ਸਿਵੇ ਨੂੰ ਚਿਖਾ ਉਸ ਸਮੇਂ ਉਸਦਾ ਕੀ ਹਾਲ ਹੁੰਦਾ ਉਹ ਤਸਵੀਰਾਂ ਸਾਹਮਣੇ ਆਈਆਂ ਨੇ ਇਸੇ ਦੌਰਾਨ ਪੂਰੇ ਪਿੰਡ ਦਾ ਵੀ ਰੋ ਰੋ ਕੇ ਬੁਰਾ ਹਾਲ ਹੋਇਆ ਔਰ ਦੂਸਰੇ ਪਾਸੇ ਵੱਡੇ ਸਵਾਲ ਵੀ ਚੁੱਕੇ ਗਏ ਨੇ ਪਰਿਵਾਰ ਦੇ ਵੱਲੋਂ ਰਿਸ਼ਤੇਦਾਰਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਮੁਲਜ਼ਮ ਦੀ ਪਤਨੀ ਵੀ ਸ਼ਾਮਲ ਹੋ ਸਕਦੀ ਹੈ ਕਿਉਂਕਿ ਉਸਦੇ ਵੱਲੋਂ ਹੀ ਲਗਾਤਾਰ ਭੜਕਾਇਆ ਜਾ ਰਿਹਾ ਸੀ ਆਪਣੇ ਪਤੀ ਨੂੰ ਕਿਉਂਕਿ ਉਹ ਇੰਨਾ ਨਸ਼ੇ ਦਾ ਆਦੀ ਨਹੀਂ ਸੀ ਕਿ ਨਸ਼ੇ ਦੇ ਵਿੱਚ ਆਪਣੇ ਪੂਰੇ ਪਰਿਵਾਰ ਦਾ ਕਤਲ ਕਰ ਦੇਵੇ ਤਾਂ ਇਸ ਮਾਮਲੇ ਨੂੰ ਲੈ ਕੇ ਵੱਡੇ ਸਵਾਲ ਰਿਸ਼ਤੇਦਾਰਾਂ ਦੇ ਵੱਲੋਂ ਚੁੱਕੇ ਗਏ ਨੇ ਆਖਿਰ ਕੀ ਕੁਝ ਕਿਹਾ ਗਿਆ ਹੈ ਰਿਸ਼ਤੇਦਾਰਾਂ ਦੇ ਵੱਲੋਂ ਤੁਹਾਨੂੰ ਸੁਣਾ ਦਿੰਦੇ ਹਾਂ ਉੱਥੇ ਉਹਨਾਂ ਦੀ ਜੋ ਭੈਣ ਜੀ ਨੇ ਵੀ ਇੱਥੇ ਮੌਜੂਦ ਨੇ ਗੱਲ ਕਰਾਂਗੇ ਤਾਂ ਕੀ ਲੱਗਦਾ ਤੁਹਾਨੂੰ ਕੌਣ ਅਗਰ ਕਤਲ ਕੀਤਾ ਹੈ ਕਿਸ ਦੇ ਕਹਿਣ ਤੇ ਕੀਤਾ ਗਿਆ ਕਿ ਉਹਦੀ ਵਾਈਫ ਦੇ ਉਹਦੀ ਵਾਈਫ ਦੀ ਦੁਬਾਰਾ ਇੰਟਰਵਿਊ ਲਓ ਜੇ ਉਹ ਇਹ ਕਹਿ ਰਹੀ ਹੈ ਕਿ ਮੇਰੇ ਨਾਲ ਲੜਦਾ ਸੀ ਉਹ ਨਸ਼ੇੜੀ ਸੀ ਉਹ ਇਦਾਂ ਹੀ ਫਿਰ ਉਹਨੂੰ ਕਹੋ ਤੂੰ ਇੱਥੇ ਬਾਰ ਬਾਰ ਆ ਕੇ ਕਲੇਸ਼ ਕਿਉਂ ਕਰਦੀ ਸੀ ਕਿਉਂ ਜਿੱਦਣ ਉਹਦੀ ਬੱਚੇ ਦੀ ਐਡਮਿਸ਼ਨ ਹੋਈ ਆ ਉਹ ਦਿਨ ਆ ਕੇ ਕਲੇਸ਼ ਕਿਉਂ ਕੀਤਾ ਉਹਨੇ ਕਿਉਂ ਕਿਹਾ ਮੇਰੀਆਂ ਬੇਟੀਆਂ ਨੂੰ ਵੀ ਉਸੇ ਸਕੂਲ ਪਾਓ ਜਦ ਕਿ ਉਹਦਾ ਕਮਾਏ ਬਾਪ ਇੱਕ ਰੁਪਈਆ ਨਹੀਂ ਕਮਾਉਂਦਾ ਸੀ ਫਿਰ ਵੀ ਉਹ ਕਲੇਸ਼ ਕਿਉਂ ਕਰਦੀ ਸੀ ਕਿਹਦੇ ਕਿਹਨੂੰ ਕਹਿ ਰਹੀ ਸੀ ਉਹ ਵੀ ਮੇਰੀਆਂ ਬੇਟੀਆਂ ਵੀ ਉਸੇ ਸਕੂਲ ਜਾ ਰਹੀਆਂ ਉਹਦਾ ਬਾਪ ਕਮਾ ਰਿਹਾ ਸੀ ਉਹ ਬਿਲਕੁਲ ਚਿੱਟਾ ਵੇਲਾ ਸੀ ਇੱਕ ਰੁਪਈਆ ਨਹੀਂ ਕਮਾ ਰਿਹਾ ਸੀ ਉਹਦਾ ਬਾਪ ਫਿਰ ਉਹ ਆ ਕੇ ਕਲੇਸ਼ ਕਿਉਂ ਕਰਦੀ ਆ ਇਹ ਸਾਡਾ ਬਾਜੀ ਸੀ ਨਾ ਫਿਰ ਉਹਦੀ ਵਾਈਫ ਹੀ ਪਿੱਛੇ ਹੋ ਸਕਦੀ ਆ ਉਹਦੀ ਵਾਈਫ ਦੀ ਇੰਟਰਵਿਊ ਲਓ ਉਹਦੀ ਵਾਈਫ ਨੂੰ ਪੁੱਛੋ ਕਿ ਉਹ ਕਿਉਂ ਕਰ ਰਹੀ ਹੈ ਇਹ ਸਭ ਕੁਝ ਤੁਹਾਨੂੰ ਕਿਹਾ ਗਿਆ ਕਿ ਮੈਨੂੰ ਆਪਣੇ ਬੱਚੇ ਦੇ ਮਰਨ ਤੇ ਕਾਫੀ ਦੁੱਖ ਹੈਗਾ ਹਾਂ ਹੋ ਸਕਦਾ ਵਾ ਉਹ ਅੰਮ੍ਰਿਤਪਾਲ ਦੇ ਉਹਦੀ ਵਾਈਫ ਵੀ ਵਿੱਚ ਹੀ ਆ ਅਸੀਂ ਨਹੀਂ ਕਹਿ ਸਕਦੇ ਵੀ ਉਹਦੀ ਵਾਈਫ ਨਹੀਂ ਕੁਛ ਇਨਵੋਲਵ ਹੈਗੀ ਉਹਦੀ ਵਾਈਫ ਵੀ ਇਨਵੋਲਵ ਆ ਵਿੱਚ ਦੇਖੋ ਜੇ ਉਹ ਨਸ਼ਾ ਕਰਨ ਦਾ ਆਦੀ ਸੀ ਨਾ ਉਹਨਾਂ ਨੂੰ ਕਹੋ ਕਿ ਉਹ ਗਵਾਹੀ ਦੇਣ ਜਿਹੜਾ ਕਹਿ ਰਿਹਾ ਨਾ ਉਹ ਨਸ਼ਾ ਕਰਨ ਦਾ ਆਦੀ ਸੀ ਉਹਨੂੰ ਕਹੋ ਕਿ ਸ਼ਰੇਆਮ ਗਵਾਹੀ ਦੇਵੇ ਉਹਦੇ ਖਿਲਾਫ ਕੋਈ ਗਵਾਹੀ ਦੇਣ ਲਈ ਤਿਆਰ ਨਹੀਂ ਉਹ ਕਹਿ ਰਹੇ ਆ ਕਿ ਸਾਨੂੰ ਵੀ ਮਾਰ ਦਊਗਾ ਉਹਨਾਂ ਨੂੰ ਖਤਰਾ ਹੈ ਉਹ ਕਹਿ ਰਹੇ ਆ ਕਿ ਗਵਾਹੀ ਜਿਹੜਾ ਕੋਈ ਕਹਿ ਰਿਹਾ ਨਾ ਨਸ਼ਾ ਕਰਦਾ ਉਹਨੂੰ ਕਹੋ ਕਿ ਗਵਾਹੀ ਦਿਓ ਸ਼ਰੇਆਮ ਗਵਾਹੀ ਦਿਓ ਸਰਕਾਰ ਜਿੱਦਾਂ ਅਸੀਂ ਕਲਪ ਰਹੇ ਹਾਂ ਉਹ ਵੀ ਸ਼ਰੇਆਮ ਗਵਾਹੀ ਦੇਣ ਉਹ ਨਸ਼ੇ ਵਾਲਿਆਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਨਸ਼ੇ ਵੱਲੋਂ ਕਿਤੇ ਨਾ ਕਿਤੇ ਪਰਚਾ ਵੀ ਦਰਜ ਸੀ ਇਹ ਖੁੰਦਕਬਾਜ਼ੀ ਨਾਲ ਕੀਤਾ ਗਿਆ ਹੈ ਜੋ ਵੀ ਕੀਤਾ ਹੈ ਖੁੰਦਕਬਾਜ਼ੀ ਨਾਲ ਕੀਤਾ ਗਿਆ ਹੈ ਹੋਰ ਬਾਜੀ ਆ ਨਹੀਂ ਰਿਸ਼ਤੇਦਾਰਾਂ ਚ ਰਿਸ਼ਤਾ ਕੀਤਾ ਸੀ ਸਾਡੇ ਧੀ ਨੇ ਇੱਕ ਦਿਨ ਨਹੀਂ ਕੋਈ ਨਸ਼ਾ ਕਰਦਾ ਮੇਰੇ ਘਰ ਅੰਮ੍ਰਿਤਪਾਲ ਦੀ ਘਰ ਦੀ ਵੱਲੋਂ ਉਸ ਦਿਨ ਕਿਹਾ ਗਿਆ ਸੀਗਾ ਕਿ ਮੈਨੂੰ ਵੀ ਉਹਨੇ ਦੋਖਿਆ ਕਿ ਇਦਾਂ ਨਹੀਂ ਸੀ ਕਰਨਾ ਚਾਹੀਦਾ ਅੰਮ੍ਰਿਤਪਾਲ
देखो जी आम कहने तो कुछ भी किया जा सकता खोलोगे तो पता लगूगा कि जो भी है सरकार करूगी पुष्टि तो फिर ही होगा इतना कि कहना तो कोई भी कुछ कह रहा है कोई भी कुछ कह सकता सानू नहीं पता इन किन्ने हिप्नोटाइज किया साडी एहो मांग है जिन्ने भी किया जे सरकार इन्नी टेक्नोलॉजी गाड़ी गई है ना वो टेक्नोलॉजी उस पापी नू लभ के लियावे जिन्ने इन हिप्नोटाइज किया या उन्ने इन इनू प्रेस किया या भी तू आ कम कर आ कम कर आ कम कर ठीक है जे यही नशे की गल हुंदी ते जदों ये फड़िया गया सी जदों इत्थे स्मैक दा केस पिया ही उदों क्यों नहीं इनू ये जाग गया हुण ही आके क्यों जाग गया पंच कदे झगड़ा होया सी कि मेरे घर पोता तेरे घर धीआं या तेरियां धीआं मेरियां धीआं सरकारी स्कूल पढ़दियां तू अपना पुत्त चंगा मैं अजे वीर जी पांच दिन तक बच्चा स्कूल गया छेवे दिन साडी सिस्टर जदों तीजे दिन इत्थे आउंदी आ ओह सानू कहिंदी आ मेरे घर कलेश होणा है जो भी मैं लैके देनी सम्राट नूं ओह कलेश होंदा है ते मैं कहिंदी आ साडी कुड़ी दा इक्को इक कसूर आ कि ओह सेल्फ डिपेंड होना चाहुंदी और नहीं चाहुंदी मैं अपने सहुरे ते बर्डन पावां ओह चाहुंदी सी मेरा हसबैंड कमावे ते मैं अपने बेटे नूं वधिया सोसाइटी दे विच रखां मैं अमृतसर सिटी दे विच होवां मैं उत्थे जाके अपने बच्चे नूं खडाउणा कलाउणा कर सब कुछ करना ओहदे अपने हसबैंड दी सलाह दे नाल ओह बच्चा उत्थे पाया वेखो इहनूं वी ते सारियां दित्तियां मांग असीं इही करदे आ कि एड्डी छेती इहनां ने जिहड़ा चैप्टर क्लोज करता जी ओह जेले चल गया ओह नशई आ ओहदी कोई नहीं कारवाई होनी चाहीदी ओहदी कोई नहीं ग्राउंड लैवल ते जाणा चाहीदा भाई हां ठीक है तेरा क्रिमिनल माइंड जाग गया कित्थों की एडा वड्डा की कांड हो गया ही जिहड़ा तेरा एडा क्रिमिनल कांड जिहड़ा तू कर दित्ता इक कीता फिर पिंड वालिया ने कहा ना कि ओह 12:30 बजे माता नूं खत्म करदा है और 4 बजे साडी कुड़ी दी वेट करदा है अंदर जाके वेखो साडी कुड़ी दी कुंडी दी आवाज सुनी है उहने धक्का दे के अंदर वड़ के बूहे दे पिछे ही उहनूं खत्म कर दित्ता है इह की गल इह उहनूं नशा जिहड़ा ही नशा उधर मशहूर पंजाबी गीतकार मट शेरोवाला लई अज दा दिन मुआफियां मंगण दा दिन रहा दस दिए कि एक पासे बाबे नानक अते सिख धर्म नूं लैके कीती गई टिप्पणी नूं लैके उहनां नूं माफ़ी मंगनी पई है निहंग सिंघां दे वल्लों माफ़ी मंगवाई जाती है तो दूसरे पासे दीप सिद्धू नूं लैके कीती गई एक टिप्पणी नूं लैके मुआफ़ी मंगी जाती है तो मट शेरा वल्लों की कुछ कहा जाता है तुहानूं दिखा दिंदे हां मैं निहार मट बहुत दिनों माफी मांगदा बहुत वड्डी भुल हो गई मेथों जी मैं श्री गुरु ग्रंथ साहिब जी तो माफी मांगदा मैं गुरु तेग बहादुर जी के स्थान तो माफी मांगदा मेथों की कली कलेट तो माफी मांगदा मैं बाबा जी अमरजीत सिंह जी दमदम टकसाल तो माफी मांगदा पंथ घोलों को समुची सरकाम तो कन्न फड़ के हथ जोड़ के ਬਾਬਾ ਗੁਰਦੇਵ ਸਿੰਘ ਜੀ ਹਰਿਆਣਾ ਵਾਲੇ ਬਾਬਾ ਸੇਰ ਸਿੰਘ ਜੀ ਅੰਮ੍ਰਿਤਸਰ ਸੁਨਾਮ ਵਾਲੇ ਮੈਂ ਸਾਰਿਆਂ ਤੋਂ ਸਾਰੀ ਖਾਲਸਾ ਪੰਥ ਤੋਂ ਬੁਲਾ ਗਿਆ ਖਾਲਸਾ ਪੰਥ ਹੋ ਗਿਆ ਮੋਹਨਜੀਤ ਹੋ ਗਿਆ ਤੇ ਸਭ ਕੋਈ ਸਾਰਾ ਕਿਸੇ ਦਾ ਨਾਮ ਸਾਰਾ ਨਹੀਂ ਮੈਂ ਕਦੇ ਕਦੇ ਬੱਚੇ ਤੋਂ ਹੀ ਮੰਨਦਾ ਜੀ ਖਾਲਸਾ ਪੰਥ ਕੋਲ ਮੈਨੂੰ ਮਾਫ ਕਰਿਓ ਮੈਂ ਸ਼ਬਦ ਸੁਣਾ ਵਾਹਿਗੁਰੂ ਜੀ ਕਾ ਖਾਲਸਾ ਅਸੀਂ ਸੰਗਤ ਦਾ ਬੇਨਤੀ ਕਰਨਾ ਚਾਹੁੰਦੇ ਹਾਂ ਜੋ ਕਿ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੁਝ ਗਲਤ ਪਾਇਆ ਸੀ ਕੱਲ ਜਥਾ ਸੰਗਤ ਇਹਦੇ ਕੋਲ ਘਰੇ ਪਹੁੰਚੇ ਸੀ ਇਹ ਘਰ ਨਹੀਂ ਮਿਲਿਆ ਜਿਸ ਕਾਰਨ ਕਰਕੇ ਇਹਦੇ ਨਾਲ ਦੇ ਸਾਥੀਆਂ ਨੇ ਸਮਾਂ ਮੰਗਿਆ ਸੀ ਕਿ ਤੁਹਾਡੇ ਕੋਲ ਅਸੀਂ ਸਥਾਨ ਤੇ ਆਵਾਂਗੇ ਅੱਜ ਗੁਰਦੁਆਰਾ ਪਾਸੇ ਨੌਵੀਂ ਗੁਰਮਤਿ ਮਡਾਲਾ ਦਮਦਮੀ ਟਕਸਾਲ ਕਣਕ ਵਾਲ ਭੰਗੂਆ ਇਹ ਇੱਥੇ ਪਰਿਵਾਰ ਸਮੇਤ ਤੇ ਸੰਗਤ ਨੂੰ ਲੈ ਕਰਕੇ ਪਹੁੰਚਿਆ ਸੀ ਖਾਲਸਾ ਪੰਥ ਕੋਲ ਮਾਫ਼ੀ ਮੰਗਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਇਹਨੇ ਮਾਫ਼ੀ ਮੰਗੀ ਹੈ ਨੱਕ ਰਗੜ ਕਰਕੇ ਕੰਨ ਫੜ ਕਰਕੇ ਅੱਗੇ ਤੋਂ ਆਉਣ ਵਾਲੇ ਭਵਿੱਖ ਦੇ ਵੀ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਗਲਤੀ ਨਹੀਂ ਕਰੇਗਾ ਜੇ ਗਲਤੀ ਕਰੇਗਾ ਇਹ ਆਪਣੀ ਗਲਤੀ ਦਾ ਆਪ ਭੁਗਤਾਨ ਕਰੇਗਾ ਸਾਰਾ ਖਾਲਸਾ ਪੰਥ ਇਹਨੂੰ ਬੇਨਤੀ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਦੱਸੀ ਆ ਵੀ ਬਾਈ ਹਨਾ ਇਹਨੇ ਮਾਫ਼ੀ ਆਪਦੀ ਮੰਗੀ ਆ ਖਾਲਸਾ ਪੰਥ ਤੋਂ ਮੰਗੀ ਆ ਗੁਰੂ ਗ੍ਰੰਥ ਸਾਹਿਬ ਤੋਂ ਮੰਗੀ ਆ ਮੱਤ ਨੇ ਤੇ ਇਦੂ ਬਾਅਦ ਇਹਨੇ ਜ਼ਿੰਮੇਵਾਰੀ ਲੈਤੀ ਆ ਵੀ ਮੈਂ ਕੋਈ ਗਲਤੀ ਨਹੀਂ ਤਾਂ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ ਇਸੇ ਤਰ੍ਹਾਂ ਹਰ ਰੋਜ਼ ਨਿਊਜ਼ ਰੂਮ ਤੋਂ ਪੰਜਾਬ ਦੀਆਂ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਲਈ ਲਾਈਵ ਹੁੰਦੇ ਰਵਾਂਗੇ ਤਦ ਤੱਕ